ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਮੀ ਕੰਪਲਸਰੀ ਵਿੱਚ। ਅੱਜ ਅਸੀਂ ਅਗਲਾ ਟਰਮ ਲੈ ਕੇ ਆਏ ਹਾਂ ਜੋ ਕਿ ਐਪੀਥੈਟ ਹੈ। ਐਪੀਥੈਟ ਮਤਲਬ ਕੀ ਹੁੰਦਾ ਹੈ? ਕ੍ਰਿਟੀਸਾਈਜ਼, ਕਿਸੇ ਵੀ ਚੀਜ਼ ਨੂੰ ਆਪਾਂ ਕ੍ਰਿਟੀਸਾਈਜ਼ ਕਰਨਾ, ਕਿਸੇ ਪਰਸਨ ਨੂੰ ਕ੍ਰਿਟੀਸਾਈਜ਼ ਕਰਨਾ। ਐਪੀਥੈਟ ਇਜ਼ ਕਮ ਫਰੋਮ ਗ੍ਰੀਕ ਵਰਡ ਐਪੀਥੈਟ ਵਿਚ ਮੀਨਸ ਐਟਰੀਬਿਊਟ ਔਰ ਐਡਡ। It works like an adjective expressing some qualities, attributes or relations। ठीक है, express कर सकते हैं। Epithet is descriptive literary device that describe a place, a thing or a person in such a way that it helps in making its characteristics more prominent। मतलब किसी दी क्वालिटी, ਕਿਸੇ ਨੂੰ ਕਿਸੇ ਵੀ ਐਟਰੀਬਿਊਟ, ਕਿਸੇ ਦਾ ਕਿੱਦਾਂ ਦਾ ਬਿਹੇਵੀਅਰ ਹੈ ਉਹਨੂੰ ਕੀ ਕਰਨਾ, ਕ੍ਰਿਟੀਸਾਈਜ਼ ਕਰਨਾ ਜਾਂ ਫਿਰ ਉਹਦੀ ਕਿਸੇ ਪ੍ਰੇਜ਼ ਕਰਨੀ, ਉਹ ਐਪੀਥੈਟ ਹੋ ਗਿਆ। ਇਹ 4 ਟਾਈਪਸ ਹੁੰਦੇ ਨੇ। ਠੀਕ ਹੈ, ਫਿਕਸਡ, ਕਨਿੰਗਸ, ਆਰਗੂਮੈਂਟੇਟਿਵਸ, ਟਰਾਂਸਫਰਡ ਐਪੀਥੈਟ। ਫਿਕਸਡ ਕਿਹੜੇ ਹੋ ਗਏ? ਫਿਕਸਡ ਐਪੀਥੈਟਸ occurs when a writer use same word or phrases for same persons, things or location। It is called hierarchic epithets। ਇਹਨੂੰ hierarchic epithet ਵੀ ਕਿਹਾ ਗਿਆ। ਸੇਮ ਫਰੇਜ਼ ਤੇ ਸੇਮ ਵਰਡ ਯੂਜ਼ ਕਰ ਸਕਦੇ ਹਾਂ ਇਹਦੇ ਵਿੱਚ। ਟਰਾਂਸਫਰਡ ਐਪੀਥੈਟ। ਟਰਾਂਸਫਰਡ ਐਪੀਥੈਟ ਇਜ਼ ਵੈਨ ਐਨ ਐਡਜੈਕਟਿਵ ਯੂਜ਼ਲੀ ਯੂਜ਼ਡ ਟੂ ਡਿਸਕ੍ਰਾਈਬ ਵਨ ਥਿੰਗਸ ਇਜ਼ ਟਰਾਂਸਫਰਡ ਟੂ ਮਦਰ। ਮਦਰਸ ਦੇ ਵਿੱਚ ਟਰਾਂਸਫਰ ਕੀਤੀ ਜਾਂਦੀ ਹੈ। ਐਗਜ਼ਾਮਪਲ, ਆਈ ਹੈਡ ਅ ਵੰਡਰਫੁਲ ਡੇ। Cunning epithets. Cunning is a 2 words phrases epithets that metaphoricals describes. Example, battle, sweet, mean, blood. Argumentative, that kind of epithet at warning is known as argumentative। warning ਦਿੱਤੀ ਜਾਂਦੀ ਹੈ argument ਵਿੱਚ। Positive और negative दोनों टाइप ਦੀ ਹੋ ਸਕਦੀ ਹੈ। ठीक है, ਇਹ ਐਪੀਥੈਟ। ਠੀਕ ਹੈ ਜੀ, ਇਹ ਸੀਗੇ ਐਪੀਥੈਟਸ ਦੀ ਐਗਜ਼ਾਮਪਲਸ ਨਹੀਂ ਸੀ ਇਹ ਹੋ ਗਏ ਇਹਦੇ ਟਾਈਪਸ। ਠੀਕ ਹੈ ਜੀ, ਐਪੀਥੈਟਸ ਦੇ। ਠੀਕ ਹੈ ਜੀ, ਮਿਲਦੇ ਆ ਅਗਲੀ ਵੀਡੀਓ 'ਚ। ਥੈਂਕ ਯੂ।